ਮੈਂ ਆਲਵੇਜ਼ ਉਹਦਾ ਡੈਡੀ ਆ, ਡੈਡੀ ਹੀ ਰਹੂੰਗਾ। ਜੇ ਆਪਦੇ ਡੈਡੀ ਨਾਲ ਸਾਲਿਆ ਕੋਈ ਪੰਗਾ ਲਿਆ ਨਾ, ਤਾਂ ਤੈਨੂੰ ਪਤਾ ਵੀ ਡੈਡੀ ਕਰਦੇ ਕੀ ਹੁੰਦੇ ਨੇ। ਉਹਨੂੰ ਦੱਸ ਦਿਓ ਵੀ ਡੈਡੀ ਆ ਰਿਹਾ, ਜਾ ਕੇ ਉਹਨੂੰ ਟੈਗ ਕਰ ਦਿਓ ਡੈਡੀ ਆ ਰਿਹਾ। ਦੋਸਤੋ, ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ, ਸ਼ੈਰੀਮਾਨ ਨੇ ਕੱਲ੍ਹ ਪਰਮੀਸ਼ ਵਰਮਾ ਨੂੰ ਬਹੁਤ ਅਵਾ ਤਵਾ ਬੋਲਿਆ ਸੀ ਲਾਈਵ ਆ ਕੇ ਖਾਧੀ ਪਿੱਤੀ ਦੇ ਵਿੱਚ, ਅਤੇ ਉਸਨੇ ਇਹ ਵੀ ਕਿਹਾ ਕਿ ਮੈਂ ਇੰਡੀਆ ਆ ਰਿਹਾ ਵਾਂ, ਤੂੰ ਵੀ ਦੇਖ ਲਈ ਮੈਨੂੰ ਜਿੱਥੇ ਮਿਲਣਾ ਮਿਲ ਲਈ, ਵੀ ਮੈਂ ਤੇਰਾ ਇੱਦਾਂ ਉੱਦਾਂ। ਤਾਂ ਉਸ ਚੀਜ਼ ਦੇ ਰਿਪਲਾਈ ਦੇ ਵਿੱਚ ਪਰਮੀਸ਼ ਵਰਮਾ ਨੇ ਪੂਰੇ 12-13 ਘੰਟਿਆਂ ਦੇ ਬਾਅਦ ਕੁਛ ਸਟੋਰੀਆਂ ਸਾਂਝੀਆਂ ਕੀਤੀਆਂ ਹਨ ਆਪਣੇ ਇੰਸਟਾਗ੍ਰਾਮ ਦੇ ਉੱਪਰ, ਅਤੇ ਇੱਕ ਸਟੋਰੀ ਵਿੱਚ ਉਹ ਲਿਖਦਾ ਹੈ ਕਿ 5 ਸਾਲ ਹੋ ਗਏ ਅਤੇ ਮੈਂ ਸੇਮ ਅੱਜ ਵੀ ਉਹੀ ਰੂਲ ਅਪਣਾ ਰਿਹਾ ਵਾਂ ਕਿ ਤੁਸੀਂ ਜੋ ਵੀ ਕਰਦੇ ਹੋ ਆਪਣੇ ਹੇਟਰਾਂ ਲਈ ਕਰੋ, ਸ਼ੋ ਦੈਮ ਹਾਊ ਇਟਸ ਡਨ, ਵੀ ਉਹਨਾਂ ਨੂੰ ਦਿਖਾ ਦਿਉ ਵੀ ਇਹ ਕਰੀਦਾ ਕਿੱਦਾਂ ਵਾ, ਤੁਸੀਂ ਇੱਕ ਚੈਂਪੀਅਨ ਹੋ ਅਤੇ ਇਹਨਾਂ ਬੁੱਧੂਆਂ ਦੇ ਮੂੰਹ ਬੰਦ ਕਰ ਦਿਉ, ਆਪਣੀ ਪਾਵਰ ਦਿਖਾਓ ਅਤੇ ਆਪਣੇ ਦਰਦ ਨਾਲ ਡੀਲ ਕਰੋ ਅਤੇ ਇੱਕ ਤਾਣ ਕੇ ਜੀਓ। ਅਗਲੀ ਸਟੋਰੀ ਵਿੱਚ ਪਰਮੀਸ਼ ਵਰਮਾ ਲਿਖਦਾ ਹੈ ਕਿਸੇ ਨੂੰ ਵੀ ਨਾ ਸੁਣੋ, ਜਿਸ ਦੀ ਜ਼ਿੰਦਗੀ ਤੁਸੀਂ ਨਹੀਂ ਜਿਉਣਾ ਚਾਹੁੰਦੇ, ਜੋ ਉਹ ਕਰੰਟਲੀ ਜਿਉ ਰਹੇ ਨੇ। ਅਗਲੀ ਸਟੋਰੀ 'ਚ ਪਰਮੀਸ਼ ਵਰਮਾ ਨੇ ਇਹ ਵੀ ਲਿਖਿਆ ਕਿ ਬਹੁਤ ਕਲਾਕਾਰ ਗੋਟ ਬਣਦੇ ਦੇਖੇ ਸੀ, ਯਾਨੀ ਕਿ ਗ੍ਰੇਟੈਸਟ ਆਫ ਆਲ ਟਾਈਮ ਬਣਦੇ ਦੇਖੇ ਸੀ, ਆਹ ਪਹਿਲਾ ਵਾ ਜਿਹੜਾ ਮੈਂ ਗਧਾ ਬਣਦਾ ਦੇਖਿਆ, ਤਰਸ ਆਉਂਦਾ ਤੇਰੇ ਇਹ ਹਾਲਾਤ ਦੇਖ ਕੇ। ਅਤੇ ਦੋਸਤੋ,